بله दिल तो स्वागत करता हाँ और फतेह की सांझ करनी चाहना। वाहिगुरु जी का खालसा, वाहिगुरु जी की फतेह। दर्शकों, जिवें तुहानू पता है भी इन्हां दिनां विच असी अकाल चैनल वालों एक उदम ते उपराला कीता होया है कि तुहानू इतिहासिक गुरद्वारियां दे दर्शन दीदार करवाउणे आते उत्थों दे इतिहास तो जाणू करवाउणा। अज मैं तुहानू जिस धरती ते लैके आया हाँ उस धरती दे बारे जोगी अल्लाह यार खां ने लिखिया, कहिंदा बस एक हिंद में तीर्थ है यात्रा के लिए, कटाए बाप ने बेटे जहाँ खुदा के लिए। ये उही धरती है जिथों जोगी अल्लाह यार खां कहिंदा भी दुनिया के जे कि यात्रा करनी होवे तो इको तीर्थ है जिथे बाप ने अपने बेटे कुरबान कर दिते। ये उही धरती है जिथों असी अक्सर ये गल सुनते हैं, इन पुत्रन के सीस पर वार दिए सुत चार, वो चार सुत वारन की जिहड़ी गल चलती है उसकी आरंभता इसे धरती तो हुंदी है। मैं तुहानू अज उस धरती ते लैके आया हाँ जिथों कलगीधरपिता महाराज ने पैरां दे विच जोड़ा भी नहीं पाया तो नंगे पैरी माछी वाले पासे नूं हो ले। ये उही धरती ते मैं तुहानू लैके आया हाँ जिथों के 40 भुखण भाणे सिंघां ने लखां दी तादाद दे अंदर मुगल फौज का टाकरा किया। बिल्कुल तुसीं सही समझे जी, मैं लैके तुहानू आया हाँ श्री चमकौर साहब की धरती ते। आओ इथों के इतिहास तो भी जाणू हुंने आ ते गुरु घर दे असी दर्शन दीदार भी करते हैं। लैके आया वा जिथे आप खड़े हाँ दर्शन दीदारे कर लगे हाँ, ये वो पावन पवित्र अस्थान है जिस अस्थान का नाम है गुरद्वारा गढ़ी साहिब। कलगीधरपिता महाराज आनंदपुर साहब की धरती तो जो चाले पाते हैं तो सरसा के प्रवाह को पार करद हो, क्योंकि तो सारियां पता है सरसा से आके परिवार कई हिस्सों के वंडिया जाता है। सरसा के प्रवाह को पार करते हुए कलगीधरपिता महाराज इस हवेली के अंदर पहुँचे सन, जिन्हों कुछ विद्वाना ने हवेली भी लिखिया तो कुछ विद्वाना ने गढ़ी भी लिखिया। मैं एक छोटा जा भुलेखा कढ़ दिया, बापू सोहन सिंह लिखतों के मुताबक या प्रोफेसर साहिब सिंह दी लिखतों के मुताबक या जो इतों का इतिहास लिखिया हुआ वो मुताबक एक वड्डी हवेली सी। प्राचीन समय के अंदर लोगों ने वड्डिया वड्डिया हवेलियां बनाईया होंदिया सी जिहदे विच माल डंगर भी खोना, तो कई बारी उहदियां कंधां उच्चियां तां कर देंदे होंदे सी कि कोई चोर उचक्का इन्हां दे माल नूं खोल के ना लै जाए, इन्हां दे माल नूं चुरा ना लवे, इस करके कंधां वड्डियां ते मजबूत कर देंदे होंदे सन ते उहदे विच ही अपना घर पा लैंदे होंदे सन। इसे प्रकार की यह हवेली सी जिहनूं सिख जगत के अंदर गढ़ी कहा जाता है। असल दे विच गढ़ कहिंदे ने किले नूं, जिवें आपां कहदे ने चित्तौड़गढ़, फतेहगढ़, गढ़ कहिंदे ने किले नूं,
ਗੜੀ ਕਹਿੰਦੇ ਨੇ ਜਿਹੜਾ ਕਿਲੇ ਦੀ ਸ਼ਕਲ ਦਾ ਛੋਟਾ ਕਿਲਾ ਹੋਵੇ। ਨਾ ਤਾਂ ਇਹ ਕਿਲਾ ਸੀ ਨਾ ਇਹ ਛੋਟਾ ਕਿਲਾ ਸੀ, ਅਸਲ ਦੇ ਅੰਦਰ ਸੀ ਇੱਕ ਹਵੇਲੀ। ਇੰਝ ਕਹਿ ਸਕਦੇ ਹਾਂ ਵੀ ਸਿੱਖਾਂ ਨੇ ਇਸ ਹਵੇਲੀ ਨੂੰ ਕਿਲੇ ਦੇ ਰੂਪ ਦੇ ਵਿੱਚ ਵਰਤਿਆ ਅਤੇ ਦੁਸ਼ਮਣ ਦੇ ਨਾਲ ਇਸੇ ਜਗ੍ਹਾ ਤੋਂ ਡਟਮਾ ਟਾਕਰਾ ਕੀਤਾ। ਆਓ ਆਪਾਂ ਇੱਥੋਂ ਦੇ ਵਸਨੀਕਾਂ ਨੂੰ ਵੀ ਪੁੱਛਦੇ ਹਾਂ ਕਿ ਤੁਸੀਂ ਇੱਥੋਂ ਦੇ ਇਤਿਹਾਸ ਤੋਂ ਕਿੰਨਾ ਕੁ ਜਾਣੂ ਹੋ। ਗੁਰਦਾਸਪੁਰ ਜ਼ਿਲ੍ਹਾ ਜੀ, ਗੁਰਦਾਸਪੁਰ ਜ਼ਿਲ੍ਹੇ ਤੋਂ। ਹਾਂਜੀ ਬਾਪੂ ਜੀ, ਜਿਸ ਸਥਾਨ ਤੇ ਤੁਸੀਂ ਦਰਸ਼ਨ ਕਰਨ ਆਏ ਹੋ ਇੱਥੋਂ ਦਾ ਇਤਿਹਾਸ ਤੁਹਾਨੂੰ ਪਤਾ ਹੈ? ਹਾਂਜੀ ਪਤਾ ਹੈ। ਕੀ ਇਤਿਹਾਸ ਹੈ ਸਾਡੇ ਦਰਸ਼ਕਾਂ ਨੂੰ ਦੱਸੋ। ਇੱਥੇ ਗੁਰੂ ਮਹਾਰਾਜ ਜੀ ਨੇ ਆ ਕੇ ਅਨੰਦਪੁਰ ਸਾਹਿਬ ਜਦੋਂ ਛੱਡਿਆ ਅਤੇ ਸਰਸਾ ਨਦੀ 'ਤੇ ਵਿਛੋੜਾ ਪਰਿਵਾਰ ਦਾ ਹੋਇਆ, ਉਸ ਤੋਂ ਬਾਅਦ ਇੱਥੇ ਗੁਰੂ ਮਹਾਰਾਜ ਜੀ ਵੱਡੇ ਸਾਹਿਬਜ਼ਾਦੇ ਦੇ ਨਾਲ ਅਤੇ ਚਾਰ ਉਹਨਾਂ 40 ਸਿੰਘ ਉਹਨਾਂ ਦੇ ਨਾਲ ਇੱਥੇ ਠਹਿਰੇ। ਦੁਸ਼ਮਣਾਂ ਨੇ ਗੜੀ ਦਾ ਘੇਰਾ ਪਾਇਆ ਅਤੇ ਸਿੰਘਾਂ ਨੇ ਬੜੇ ਸੂਰਬੀਰਤਾ ਨਾਲ ਮੁਕਾਬਲਾ ਕੀਤਾ ਅਤੇ ਗੁਰੂ ਮਹਾਰਾਜ ਜੀ ਨੂੰ ਬਾਅਦ ਵਿੱਚ ਸਿੰਘਾਂ ਨੇ ਕਿਹਾ ਵੀ ਤੁਸੀਂ ਕਿਲ੍ਹਾ ਛੱਡ ਕੇ ਚਲੇ ਜਾਓ ਅਤੇ ਗੁਰੂ ਮਹਾਰਾਜ ਕਹਿੰਦੇ ਕਿੱਦਾਂ ਹੋ ਸਕਦਾ। ਪੰਜਾਂ ਪਿਆਰਿਆਂ ਦੇ ਰੂਪ ਵਿੱਚ ਗੁਰੂ ਮਹਾਰਾਜ ਜੀ ਨੂੰ ਹੋਮ ਕੀਤਾ ਤਾਂ ਉਹਨਾਂ ਨੇ ਸੱਤ ਬਜ਼ੁਰ ਕਹਿ ਕੇ ਆਪਣੀ ਪੁਸ਼ਾਕ ਜਿਹੜੀ ਸੀ ਉਹ ਸੰਗਤ ਸਿੰਘ ਨੂੰ ਪਹਿਨਾ ਕੇ ਔਰ ਆਪ ਇੱਥੋਂ ਤਾੜੀ ਵਜਾ ਕੇ ਅਤੇ ਕਿਲ੍ਹਾ ਛੱਡਿਆ। ਬਾਪੂ ਜੀ ਬਹੁਤ ਬਹੁਤ ਤੁਹਾਡਾ ਧੰਨਵਾਦ। ਬਹੁਤ ਘੱਟ ਬਜ਼ੁਰਗ ਹੁੰਦੇ ਨੇ ਜਿਹੜੇ ਸਾਨੂੰ ਇਤਿਹਾਸ ਤੋਂ ਜਾਣੂ ਕਰਵਾਉਂਦੇ ਨੇ। ਮੈਂ ਚਾਹੁੰਦਾ ਵੀ ਇਸੇ ਖੁਸ਼ੀ ਦੇ ਵਿੱਚ ਇੱਕ ਜਕਾਰਾ ਗਜਾਇਆ ਜਾਵੇ। ਬੋਲੇ ਸੋ ਨਿਖਾਲ, ਸਤਿ ਸ੍ਰੀ ਅਕਾਲ। ਆਪ ਜੀ ਕਿਸ ਨਗਰ ਤੋਂ ਆਏ? ਦਾਸ ਮੋਹਨ ਸਿੰਘ ਖਾਲਸਾ ਸੰਗਵਾਲ ਲੁਧਿਆਣੇ ਤੋਂ ਆਏ ਜੀ। ਇੱਥੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਣ ਤੋਂ ਬਾਅਦ ਇੱਥੇ ਆਏ ਸੀਗੇ ਜੀ। ਇਸ ਕੱਚੀ ਗੜੀ ਦੇ ਵਿੱਚ ਪਹਿਲਾਂ ਗੜੀ ਕਹਿੰਦੇ ਸੀ, ਹਵੇਲੀ ਵੀ ਸੀ, ਆਪਾਂ ਜੋ ਮਰਜ਼ੀ ਨਾਮ ਦੇ ਸਕਦੇ ਹਾਂ, ਵੈਸੇ ਹੈ ਗੜੀ ਸੀ। ਜਿਵੇਂ ਤੁਸੀਂ ਸ਼ਬਦ ਵਰਤਿਆ ਵੀ ਇਹ ਕੱਚੀ ਗੜੀ ਸੀ ਜਾਂ ਕੱਚੀ ਹਵੇਲੀ ਸੀ, ਤੁਹਾਨੂੰ ਹੁਣ ਉੱਥੋਂ ਕਿਸੇ ਪ੍ਰਾਚੀਨ ਚੀਜ਼ ਦੇ ਇੱਥੇ ਦਰਸ਼ਨ ਹੋਏ ਨੇ? ਨਹੀਂ ਜੀ ਨਹੀਂ, ਸਾਡੇ ਬੱਚੇ ਵੀ ਪੁੱਛਦੇ ਆ ਵੀ ਦੱਸੋ ਕੱਚੀ ਗੜੀ ਕਿੱਥੇ ਆ। ਕੱਚੀ ਗੜੀ ਤਾਂ ਇਹਨਾਂ ਨੇ ਕਾਰਸੇ ਵਾਲਿਆਂ ਨੇ ਮਾਰ ਮਾਰ ਕੇ ਥੋੜ੍ਹੇ ਭੰਨ ਕੇ ਜੀ ਬਿਲਡਿੰਗਾਂ ਬਣਾਤੀਆਂ। ਜੋ ਸਾਡਾ ਇਤਿਹਾਸ ਸੀ ਉਹ ਤਾਂ ਖਤਮ ਕਰਤਾ ਇਹਨਾਂ ਨੇ। ਹੁਣ ਬੱਚੇ ਤਾਂ ਇਸ ਚੀਜ਼ ਨੂੰ ਮੰਨ ਨਹੀਂ ਰਹੇ ਵੀ ਕੱਚੀ ਗੜੀ ਕਿੱਥੇ ਸੀ, ਇੱਥੇ ਬਿਲਡਿੰਗਾਂ ਬਣੀਆਂ ਹੋਈਆਂ ਜੀ। ਸ਼੍ਰੋਮਣੀ ਕਮੇਟੀ ਨੇ ਤਾਂ ਇਹਨਾਂ ਰਲ ਕੇ ਜੀ ਸਾਰਾ ਕੁਛ ਇਤਿਹਾਸ ਸਾਡਾ ਬਿਲਕੁਲ ਸਿੱਖ ਕੌਮ ਦਾ ਖਤਮ ਕਰਤਾ ਜੀ। ਦਰਸ਼ਕੋ ਇਹ ਵੀ ਦੁੱਖ ਦੀ ਗੱਲ ਹੈ, ਵੈਸੇ ਪ੍ਰਾਚੀਨ ਚੀਜ਼ਾਂ ਸਾਨੂੰ ਸਾਂਭਣੀਆਂ ਚਾਹੀਦੀਆਂ ਨੇ ਕਿਉਂਕਿ ਆਉਣ ਵਾਲੀਆਂ ਸਾਡੀਆਂ ਪੀੜ੍ਹੀਆਂ ਸਾਡੇ 'ਤੇ ਸਵਾਲ ਕਰਨਗੀਆਂ। ਛੋਟੇ ਛੋਟੇ ਸਾਨੂੰ ਬੱਚੇ ਪੁੱਛਣਗੇ ਵੀ ਕਲਗੀਧਰ ਪਿਤਾ ਮਹਾਰਾਜ ਜੀ ਦੇ 40 ਭੁੱਖਣ ਪਾਣੇ ਸਿੰਘਾਂ ਨੇ ਐਡੀ ਵੱਡੀ ਮੁਗਲ ਫੌਜ ਦਾ ਟਾਕਰਾ ਕੀਤਾ ਅਤੇ ਉਹ ਹਵੇਲੀ ਕਿੱਥੇ ਹੈ? ਅਤੇ ਸ਼ਾਇਦ ਅੱਜ ਨਹੀਂ ਤਾਂ ਕੱਲ੍ਹ ਅਸੀਂ ਜਵਾਬ ਦੇਣ ਤੋਂ ਅਸਮਰੱਥ ਹੋ ਜਾਵਾਂਗੇ। ਆਓ ਆਪਾਂ ਹੋਰ ਵੀ ਸੰਗਤ ਦੇ ਕੋਲੋਂ ਜਾਣਕਾਰੀ ਲੈਂਦੇ ਹਾਂ, ਬਜ਼ੁਰਗਾਂ ਨੂੰ ਪੁੱਛਦੇ ਹਾਂ, ਬੱਚਿਆਂ ਨੂੰ ਪੁੱਛਦੇ ਹਾਂ, ਆਈਆਂ ਹੋਈਆਂ ਭੈਣਾਂ ਨੂੰ ਪੁੱਛਦੇ ਹਾਂ। ਬਾਪੂ ਜੀ ਅੱਗੇ ਆ ਜਾਓ, ਪਿੱਛੇ ਨਾ ਜਾਓ। ਆਪ ਜੀ ਦਾ ਨਗਰ ਕਿਹੜਾ ਜੀ? ਬਖਸ਼ੀਵਾਲ, ਗੁਰਦਾਸਪੁਰ ਦਾ ਜ਼ਿਲ੍ਹਾ। ਗੁਰਦਾਸਪੁਰ ਤੋਂ ਬਾਪੂ ਜੀ ਇਸ ਸਥਾਨ ਤੇ ਪਹਿਲੀ ਵਾਰੀ ਆਏ ਹੋ ਕਿ ਅੱਗੇ ਵੀ ਆਉਂਦੇ ਹੋ? ਪਹਿਲੀ ਵਾਰੀ ਆਏ ਹੋ? ਪਹਿਲੀ ਵਾਰੀ ਆਏ ਹੋ ਆਪਣੇ ਜੀਵਨ ਦੇ ਅੰਦਰ? ਪਹਿਲੀ ਵਾਰ ਆਉਂਦੇ ਹਾਂ। ਅੱਗੇ ਕਦੀ ਇਸ ਸਥਾਨ ਦੇ ਦਰਸ਼ਨ ਨਹੀਂ ਕੀਤੇ? ਨਹੀਂ ਨਹੀਂ। ਤੇ ਇੱਥੋਂ ਦੇ ਇਤਿਹਾਸ ਦਾ ਤੁਹਾਨੂੰ ਪਤਾ ਜੀ? ਇਤਿਹਾਸ ਦਾ ਨਹੀਂ ਹੈ, ਆਏ ਪਹਿਲੀ ਵਾਰੀ ਆ। ਆਏ ਪਹਿਲੀ ਵਾਰੀ ਹੋ? ਪਰ ਬਾਪੂ ਜੀ ਵੈਸੇ ਆਪਣਾ ਆਪ ਦਾ ਇਤਿਹਾਸ ਹੈ ਸਾਨੂੰ ਪਤਾ ਹੋਣਾ ਚਾਹੀਦਾ, ਇਸ ਸਥਾਨ ਤੇ ਅੱਗੇ ਵੀ ਆਉਂਦੇ ਹੋ ਕਿ ਪਹਿਲੀ ਵਾਰੀ? ਬਹੁਤ ਵਾਰੀ ਹੈ। ਹਾਂਜੀ ਇਤਿਹਾਸ ਇਹ ਹੈ ਜੀ, ਜਦੋਂ ਸਤਿਗੁਰਾਂ ਨੇ ਕਿਲ੍ਹਾ ਛੱਡਿਆ ਅਨੰਦਪੁਰ ਸਾਹਿਬ ਦਾ ਜੀ, ਅਤੇ ਉਹਨਾਂ ਦੇ ਮਗਰ ਸ਼ਾਹੀ ਫੌਜਾਂ ਲੱਗੀਆਂ ਸੀ, ਔਰੰਗਜ਼ੇਬ ਦੀਆਂ ਫੌਜਾਂ, ਸਰਸਾ ਪਾਰ ਕਰਕੇ ਸਤਿਗੁਰਾਂ ਨੇ ਫਿਰ ਮੁਕਾਬਲੇ ਦੀ ਵਿਉਂਤ ਬਣਾਈ ਅਤੇ ਇਸ ਚੀਜ਼ ਨੂੰ ਉਹਨਾਂ ਨੇ ਸਿਲੈਕਟ ਕੀਤਾ ਵੀ ਅਸੀਂ ਮੁਕਾਬਲਾ ਇਸ ਬੇਦੀ ਵਿੱਚ ਬਹਿ ਕੇ ਕਰ ਸਕਦੇ। ਹਾਂਜੀ ਉਹਨਾਂ ਫਿਰ ਉੱਚੀ ਬੇਦੀ ਜਿਹੜੀ ਹੈ ਉਹਨੂੰ ਪਸੰਦ ਕਰਕੇ ਉੱਚੇ ਥਾਂ ਬੈਠ ਕੇ ਫਿਰ ਜੰਗ ਦੀ ਜਿਹੜੀ ਆ ਸਾਰੀ ਸ਼ੁਰੂਆਤ ਕੀਤੀ ਆ। ਪੰਜ ਪੰਜ ਦਾ ਜੱਥਾ ਸਤਿਗੁਰਾਂ ਨੇ ਭੇਜਿਆ, ਸਾਰਾ ਦਿਨ ਦੇ ਵਿੱਚ ਗੁਰੂ ਸਤਿਗੁਰ ਸੱਚੇ ਪਾਤਸ਼ਾਹ ਨੇ ਸ਼ਾਹੀ ਫੌਜਾਂ ਦਾ ਮੁਕਾਬਲਾ ਕੀਤਾ ਅਤੇ ਸ਼ਾਹੀ ਫੌਜਾਂ ਸਤਿਗੁਰਾਂ ਦੀਆਂ ਫੌਜਾਂ ਨੂੰ ਜਿੱਤ ਨਹੀਂ ਸਕੀਆਂ। ਹਾਂਜੀ ਅਤੇ ਉਹਨਾਂ ਨੂੰ ਜਿੱਤ ਸਤਿਗੁਰਾਂ ਦੀ ਹੋਈ, ਸਤਿਗੁਰਾਂ ਦੀ ਜਿੱਤ ਹੋਈ, ਚੜ੍ਹਦੀ ਕਲਾ ਵਿੱਚ ਰਹੀ। ਬਾਪੂ ਜੀ ਤੁਹਾਡਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ, ਤੁਸੀਂ ਸਾਡੇ ਦਰਸ਼ਕਾਂ ਨੂੰ ਇਤਿਹਾਸ ਤੋਂ ਜਾਣੂ ਕਰਵਾਇਆ। ਦਰਸ਼ਕੋ ਆਪਾਂ ਕੋਸ਼ਿਸ਼ ਕਰਾਂਗੇ ਆਈ ਹੋਈ ਸੰਗਤ ਨੂੰ ਵੀ ਪੁੱਛਦੇ ਹਾਂ ਵੀ ਇਤਿਹਾਸ ਤੋਂ ਕਿੰਨੀ ਕੁ ਜਾਣਕਾਰੀ ਰੱਖਦੇ ਨੇ, ਬਜ਼ੁਰਗਾਂ ਨੂੰ ਵੀ ਪੁੱਛਾਂਗੇ, ਇੱਥੋਂ ਦੇ ਕਥਾ ਵਾਚਕਾਂ ਖੇਡ ਗ੍ਰੰਥੀਆਂ ਨੂੰ ਵੀ ਪੁੱਛਾਂਗੇ
ਤੇ ਕੋਸ਼ਿਸ਼ ਕਰਾਂਗਾ ਜੇ ਕੋਈ ਸਾਡੇ ਸਵਾਲਾਂ ਦੇ ਜਵਾਬ ਨਾ ਦੇ ਸਕਿਆ ਤਾਂ ਤੁਹਾਡਾ ਇਹ ਸੇਵਕ ਹਰਪ੍ਰੀਤ ਸਿੰਘ ਮੱਖੂ ਤੁਹਾਡੇ ਕੋਲ ਹਾਜ਼ਰ ਰਹੇਗਾ ਹਰ ਤਰ੍ਹਾਂ ਦੇ ਇਤਿਹਾਸ ਤੋਂ ਜਾਣਕਾਰੀ ਦੇਣ ਲਈ ਔਰ ਸਵਾਲਾਂ ਦੇ ਜਵਾਬ ਦੇਣ ਲਈ। ਸਾਡੀਆਂ ਕੁਝ ਭੈਣਾਂ ਵੀ ਨੇ, ਆਓ ਸਾਡੀਆਂ ਭੈਣਾਂ ਨੂੰ ਪੁੱਛੀਏ ਵੀ ਇਸ ਸਥਾਨ 'ਤੇ ਪਹਿਲੀ ਵਾਰੀ ਆਈਆਂ ਨੇ ਅਤੇ ਇਤਿਹਾਸ ਤੋਂ ਕਿੰਨੀ ਕੁ ਜਾਣਕਾਰੀ ਰੱਖਦੀਆਂ ਨੇ। ਭੈਣ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਤਿਹਾਸ ਤੋਂ ਕਿੰਨੀ ਕੁ ਜਾਣਕਾਰੀ ਰੱਖਦੇ ਹੋ? ਇਤਿਹਾਸਕ ਕੁਛ ਤਾਂ ਜਾਣਦੇ ਆ, ਕੁਛ ਨਹੀਂ ਵੀ ਜਾਣਦੇ। ਹਾਂਜੀ, ਗੁਰੂ ਗੋਬਿੰਦ ਸਿੰਘ ਜੀ ਨੇ ਇੱਥੇ ਗੜੀ ਦੇ ਵਿੱਚ ਮਤਲਬ ਤਪ ਕੀਤਾ ਸੀ, ਨਾਮ ਬਾਣੀ ਜਪਿਆ ਸੀ। ਇੱਥੇ ਸਾਹਿਬਜ਼ਾਦਿਆਂ ਨੇ ਮਤਲਬ ਵੱਡੇ ਸਾਹਿਬਜ਼ਾਦਿਆਂ ਨੇ ਜੰਗ ਲੜੀ, ਉਹਨਾਂ ਦੇ ਨਾਲ ਪੰਜ ਪੰਜ ਦਾ ਜੱਥਾ ਭੇਜਿਆ, ਉਹਨਾਂ ਨੇ ਜੰਗ ਲੜ ਕੇ ਜਿੱਤ ਪ੍ਰਾਪਤ ਕੀਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭੈਣ ਜੀ, ਇੱਥੇ ਕੋਈ ਪ੍ਰਾਚੀਨ ਜਿਵੇਂ ਕੱਚੀ ਹਵੇਲੀ ਦੀ ਆਪਾਂ ਗੱਲ ਕਰਦੇ ਹਾਂ, ਕੋਈ ਐਸੇ ਤੁਹਾਨੂੰ ਦਰਸ਼ਨ ਦਿਦਾਰੇ ਹੋਏ? ਤੁਹਾਨੂੰ ਇਸ ਗੱਲ ਦਾ ਦੁੱਖ ਵੀ ਹੈ ਵੀ ਪ੍ਰਾਚੀਨ ਚੀਜ਼ਾਂ ਸਾਂਭਣੀਆਂ ਚਾਹੀਦੀਆਂ? ਸਾਂਭਣੀਆਂ ਚਾਹੀਦੀਆਂ, ਸਾਂਭ ਸੰਭਾਲ ਕਰਨੀ ਚਾਹੀਦੀ ਸੀ ਤਾਂ ਜੋ ਸਾਡੇ ਬੱਚਿਆਂ ਨੂੰ, ਆਉਣ ਵਾਲੀ ਪੀੜ੍ਹੀ ਨੂੰ ਪਤਾ ਚੱਲਦਾ ਕਿ ਸਾਡੇ ਗੁਰੂਆਂ ਦੇ ਕੀ ਚੀਜ਼। ਦਰਸ਼ਕੋ, ਇਸ ਅਸਥਾਨ ਦਾ ਮਹੱਤਵ ਬਹੁਤ ਜ਼ਿਆਦਾ। ਮੈਂ ਪਹਿਲਾਂ ਵੀ ਤੁਹਾਨੂੰ ਜ਼ਿਕਰ ਕਰ ਚੁੱਕਾ ਵਾਂ ਵੀ ਜਿਹੜਾ ਆਪਾਂ ਪਾਵਨ ਬਚਨ ਅਕਸਰ ਪੜ੍ਹਦੇ ਰਹਿੰਦੇ ਹਾਂ, ਇਨ ਪੁੱਤਰਨ ਕੇ ਸੀਸ ਪਰ ਵਾਰ ਦਈਏ ਸੁੱਤ ਚਾਰ। ਸੁੱਤ ਕਹਿੰਦੇ ਨੇ ਪੁੱਤਰ ਨੂੰ, ਅਤੇ ਜਿਸ ਕਲਗੀ ਤਰਪਿਤਾ ਮਹਾਰਾਜ ਜੀ ਦੇ ਬਾਰੇ ਅਸੀਂ ਇਹ ਸ਼ਬਦ ਵਰਤਦੇ ਵੀ ਵਾਰ ਦਈਏ ਸੁੱਤ ਚਾਰ, ਉਹ ਸੁੱਤ ਵਾਰਨ ਦੀ ਜਿਹੜੀ ਗੱਲ ਹੈ ਨਾ, ਉਹ ਇੱਥੋਂ ਆਰੰਭ ਹੁੰਦੀ ਹੈ। ਅਤੇ ਇੱਥੇ ਥੋੜ੍ਹਾ ਜਿਹਾ ਖੁਲਾਸਾ ਮੈਂ ਹੋਰ ਕਰਦੀ ਹਾਂ। ਅਕਸਰ ਅਸੀਂ ਕਹਿ ਤਾਂ ਦਿੰਦੇ ਹਾਂ ਵੀ ਕਲਗੀ ਤਰਪਿਤਾ ਮਹਾਰਾਜ ਜੀ ਨੇ ਆਪਣੇ ਚਾਰ ਪੁੱਤ ਵਾਰੇ, ਇੱਥੇ ਜ਼ਿਕਰ ਕਰਨਾ ਬੜਾ ਮੁਨਾਸਿਬ ਹੋਵੇਗਾ। ਪਹਿਲਾਂ ਤਾਂ ਇਸ ਨੂੰ ਪਤਾ ਲੱਗੇ ਵੀ ਵਾਰੇ ਕਿਸ ਨੂੰ ਕਿਹਾ ਜਾਂਦਾ ਹੈ। ਆਮ ਕਰਕੇ ਪਿੰਡਾਂ ਦੇ ਵਿੱਚ ਸਾਡੇ ਵਿਆਹ ਸ਼ਾਦੀ ਹੁੰਦਾ, ਕੋਈ 10 ਦਾ ਨੋਟ ਵਾਰਦਾ, ਕੋਈ 20 ਦਾ ਨੋਟ ਵਾਰਦਾ, ਕੋਈ 50 ਜਾਂ 1000 ਦੇ ਨੋਟ ਵੀ ਵਾਰਨ ਲੱਗ ਪੈਂਦਾ। ਹੁਣ ਵੱਡੇ ਨੋਟ ਆ ਗਏ, ਕੋਈ 2000 ਦਾ ਨੋਟ ਵੀ ਵਾਰਨ ਲੱਗ ਪੈਂਦਾ। ਪਰ ਇੱਕ ਚੇਤਾ ਰੱਖਿਆ, ਜੇ ਦੁਨੀਆ ਨੋਟ ਵਾਰਦੀ ਵੇਖੀਏ ਆਪਣੇ ਪਿਆਰਿਆਂ ਤੋਂ, ਪਰ ਕਲਗੀ ਤਰਪਿਤਾ ਮਹਾਰਾਜ ਤੁਸੀਂ ਕੈਸੇ ਹੋਵੋਗੇ ਆਪਣੇ ਪਿਆਰੇ ਸਿੱਖਾਂ ਤੋਂ ਆਪਣੇ ਪੁੱਤ ਵਾਰ ਦਿੱਤੇ? ਇਹ ਸਾਡਾ ਇੱਥੋਂ ਦਾ ਇਤਿਹਾਸ ਹੈ। ਆਓ ਦਰਸ਼ਕੋ, ਜਿੱਥੇ ਤੁਹਾਨੂੰ ਇਤਿਹਾਸ ਤੋਂ ਜਾਣਕਾਰੀ ਕਰਵਾਉਂਦੇ ਹਾਂ, ਸਾਨੂੰ ਖੋਜ ਕਰਨ 'ਤੇ ਪਤਾ ਲੱਗਿਆ ਵੀ ਜਿਨ੍ਹਾਂ ਦੀ ਇਹ ਹਵੇਲੀ ਸੀ ਉਹ ਪਰਿਵਾਰ ਵੀ ਇੱਥੇ ਰਹਿੰਦੇ ਨੇ, ਉਹਨਾਂ ਕੋਲ ਕੁਝ ਪੁਰਾਣੀਆਂ ਚੀਜ਼ਾਂ ਵੀ ਸਾਂਭੀਆਂ ਹੋਈਆਂ ਨੇ। ਉਸ ਪਰਿਵਾਰ ਦੇ ਨਾਲ ਵੀ ਤੁਹਾਡੀ ਮੁਲਾਕਾਤ ਕਰਵਾਵਾਂਗਾ। ਤਿਆਰ ਕਰਨ ਤੋਂ ਬਾਅਦ ਮਨ ਦੇ ਵਿੱਚ ਇੱਕ ਖਿਆਲ ਆ ਜਾਂਦਾ ਹੈ ਵੀ ਕਲਗੀ ਤਰਪਿਤਾ ਮਹਾਰਾਜ ਪਹਿਲਾਂ ਆਪਣਾ ਬਾਪ ਕੌਮ ਤੋਂ ਕੁਰਬਾਨ ਕਰਕੇ ਇਸ ਧਰਤੀ 'ਤੇ ਆ ਕੇ ਆਪਣੇ ਦੋ ਵੱਡੇ ਸਪੁੱਤਰ ਕੌਮ ਤੋਂ ਕੁਰਬਾਨ ਕਰਕੇ ਇਸ ਭਾਰਤ ਦੇ ਲੋਕਾਂ ਨੂੰ ਤੁਸੀਂ ਸਦਾ ਦੇ ਲਈ ਕਰਜਾਈ ਕਰ ਦਿੱਤਾ। ਜਦੋਂ ਅਸੀਂ ਇਹਨਾਂ ਚੀਜ਼ਾਂ ਦੀ ਖੋਜ ਕਰਦੇ ਹਾਂ ਤਾਂ ਸਾਨੂੰ ਇੱਥੇ ਕੁਝ ਪੁਰਾਣੇ ਬਜ਼ੁਰਗ ਮਿਲਦੇ ਨੇ, ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਇੱਥੇ ਕੁਝ ਐਸੇ ਵੀ ਸੱਜਣ ਨੇ ਜਿਨ੍ਹਾਂ ਨੇ ਇਸ ਸਥਾਨ ਦੀ ਸਭ ਤੋਂ ਪਹਿਲਾਂ ਜਾਣਕਾਰੀ ਦਿੱਤੀ ਸੀ। ਗੁਰਦੁਆਰਾ ਸਾਹਿਬ ਬਣਿਆ ਜਾਂ ਐਸੇ ਪਰਿਵਾਰ ਨੇ ਜਿਨ੍ਹਾਂ ਨੇ ਦਾਅਵਾ ਕਰਦੇ ਆ ਕਿ ਇਹ ਹਵੇਲੀ ਸਾਡੀ ਹੁੰਦੀ ਸੀ, ਸਾਡੇ ਕੋਲ ਪਟਾ ਲਿਖਿਆ ਹੋਇਆ, ਉਹਨਾਂ ਨਾਲ ਵੀ ਤੁਹਾਨੂੰ ਮਿਲਵਾਉਣਾ। ਅਤੇ ਇੱਥੇ ਸਾਨੂੰ ਇੱਕ ਐਸੇ ਬਜ਼ੁਰਗ ਗੁਰਮੁਖ ਪਿਆਰੇ ਮਿਲੇ ਨੇ ਜਿਹੜੇ ਕਹਿੰਦੇ ਕਿ ਮੈਂ ਇਸ ਅਸਥਾਨ 'ਤੇ ਇੱਕ ਕਵਿਤਾ ਲਿਖੀ ਹੈ ਅਤੇ ਮੈਂ ਚਾਹੁੰਦਾ ਵਾਂ ਕਿ ਉਹ ਸੰਗਤਾਂ ਦੇ ਰੂਬਰੂ ਕਰਵਾਈ ਜਾਵੇ। ਗੁਰਮੁਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹ ਪਿਆਰੀ ਸਾਧ ਸੰਗਤ ਜੀ, ਜਦੋਂ ਗੁਰੂ ਗੋਬਿੰਦ ਸਿੰਘ ਜੀ ਨੇ ਇਸ ਜਗ੍ਹਾ 'ਤੇ 10 ਲੱਖ ਫੌਜ ਦੇ ਨਾਲ ਜੰਗ ਕੀਤਾ ਤਾਂ ਪੰਜ ਸਿੰਘਾਂ ਦੇ ਜਥੇ ਬਣਾਏ ਜੋ ਕਿ ਸਵਾ ਲੱਖ ਨਾਲ ਲੜਦਾ ਸ਼ਹੀਦੀ ਪਾਉਂਦਾ ਰਿਹਾ। ਦਸ਼ਮੇਸ਼ ਪਿਤਾ ਜੀ ਇਸ ਜਗ੍ਹਾ 'ਤੇ ਬੈਠ ਕੇ ਸਿੰਘਾਂ ਦਾ ਜਥਾ ਬਾਹਰ ਜੰਗ ਵੱਲ ਛੱਡਦੇ ਰਹੇ, ਜੋ ਕਿ ਇਸ ਪ੍ਰਕਾਰ ਲਿਖੀ ਗਈ ਹੈ। ਜਦੋਂ ਚੜ੍ਹ ਕੇ ਭਾਈ ਤਾਰ ਨੇ ਘੇਰਾ ਗੜੀ ਨੂੰ ਪਾਇਆ,
ਗੁਰਾਂ ਪੰਜ ਪੰਜ ਸਿੰਘਾਂ ਸੂਰਿਆਂ ਦਾ ਜਥਾ ਬਣਾਇਆ ਬੁੱਕੇ ਵਿੱਚ ਮੈਦਾਨ ਦੇ ਸਿੰਘ ਦੰਦ ਚਬਾ ਕੇ ਸਿੰਘਾਂ ਵੱਡ ਵੱਡ ਸਥੇਰੀ ਲਾ ਦਿੱਤੇ ਸੀ ਤੇ ਗਵਾ ਕੇ ਸਿੰਘਾਂ ਵੱਡ ਵੱਡ ਸਥੇਰੀ ਲਾ ਦਿੱਤੇ ਸੀ ਤੇ ਗਵਾ ਕੇ ਛੇ ਸੱਤ ਪੋ ਨੂੰ ਮੁਗਲ ਨੇ ਸੀ ਭਾਜੀ ਪਾਈ ਸਿੰਘ ਬੁੱਕੇ ਮਿਰਗਾਵਲੀ ਮੁਗਲ ਦੇਣ ਦੁਹਾਈ ਸਿੰਘਾਂ ਜਵਾਬ ਦਿੱਤਾ ਮੂੰਹ ਤੋੜ ਮਾਂ ਚੋਟ ਨਿਗਾਰੇ ਲਾ ਕੇ ਸਿੰਘਾਂ ਵੱਡ ਵੱਡ ਸਥਿਰੀ ਲਾ ਦਿੱਤੇ ਸੀ ਤੇ ਗੰਭਾ ਕੇ ਪਹਿਲਾ ਜਥਾ ਸ਼ਹੀਦੀ ਪਾ ਗਿਆ ਅਜੀਤ ਦੀ ਵਾਰੀ ਆਈ ਪਹਿਲਾ ਜਥਾ ਸ਼ਹੀਦੀ ਪਾ ਗਿਆ ਅਜੀਤ ਦੀ ਵਾਰੀ ਆਈ ਘੋੜਾ ਪਾਣੀ ਵਾਂਗੂ ਘੁੰਮਦਾ ਮੁਗਲ ਦੇਣ ਦੁਹਾਈ ਘੋੜਾ ਪਾਣੀ ਵਾਂਗੂ ਘੁੰਮਦਾ ਮੁਗਲ ਦੇਣ ਦੁਹਾਈ ਉਹਨੇ ਜੰਗ ਜਿੱਤਿਆ ਚਮਕੌਰ ਦਾ ਉੱਤੇ ਘੋੜੇ ਬਹਿ ਕੇ ਸਿੰਘਾਂ ਵੱਡ ਵੱਡ ਸਥਿਰੀ ਲਾ ਦਿੱਤੇ ਸੀ ਤੇ ਗਵਾ ਕੇ ਜਦੋਂ ਅਜੀਤ ਸ਼ਹੀਦੀ ਪਾ ਗਿਆ ਸੀ ਫਤਿਹ ਬੁਲਾ ਕੇ ਪਿਤਾ ਜੁਝਾਰ ਨੂੰ ਦਿੱਤਾ ਥਾਪੜਾ ਛਾਤੀ ਨਾਲ ਲਾ ਕੇ ਪਿਤਾ ਜੁਝਾਰ ਨੂੰ ਦਿੱਤਾ ਥਾਪੜਾ ਸੀ ਛਾਤੀ ਨਾਲ ਲਾ ਕੇ ਮੁਗਲਾਂ ਤੇ ਭੁੱਖਾ ਸ਼ੇਰ ਕੋਈ ਵਰ ਗਿਆ ਜੰਗਲ ਚੋਂ ਆ ਕੇ ਮੁਗਲਾਂ ਤੇ ਭੁੱਖਾ ਸ਼ੇਰ ਕੋਈ ਵਰ ਗਿਆ ਜੰਗਲ ਚੋਂ ਆ ਕੇ ਸਿੰਘਾਂ ਵੱਡ ਵੱਡ ਸਥਿਰੀ ਲਾ ਦਿੱਤੇ ਸੀ ਤੇ ਗਵਾ ਕੇ ਸਿੰਘਾਂ ਵੱਡ ਵੱਡ ਸਥਿਰੀ ਲਾ ਦਿੱਤੇ ਸੀ ਤੇ ਗਵਾ ਕੇ ਅਵਤਾਰ ਚਾਲੀ ਸਿੰਘ ਗੁਰਾਂ ਦੇ ਮੁਗਲ ਕਈ ਹਜ਼ਾਰਾਂ ਅਵਤਾਰ ਚਾਲੀ ਸਿੰਘ ਗੁਰਾਂ ਦੇ ਮੁਗਲ ਕਈ ਹਜ਼ਾਰਾਂ ਸਿੰਘ ਐਸੀਅਤ ਗਾ ਮਾਰਦੇ ਕੀ ਸਿਫਤ ਉਚਾਰਾਂ ਅੱਜ ਲਿਖ ਕੇ ਹਫਜਾਬਾਦੀਆ ਤੁਹਾਨੂੰ ਗਿਆ ਸੁਣਾ ਕੇ ਅੱਜ ਲਿਖ ਕੇ ਹਫਜਾਬਾਦੀਆ ਸਭ ਨੂੰ ਗਿਆ ਸੁਣਾ ਕੇ ਸਿੰਘਾਂ ਵੱਡ ਵੱਡ ਸਥਿਰੀ ਲਾ ਦਿੱਤੇ ਸੀ ਤੇ ਗਵਾ ਕੇ ਸਿੰਘਾਂ ਵੱਡ ਵੱਡ ਸਥਿਰੀ ਲਾ ਦਿੱਤੇ ਸੀ ਤੇ ਗਵਾ ਕੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਗੁਰਮੁਖੋ ਤੁਹਾਡਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ। ਤੁਸੀਂ ਸਾਡੇ ਦੇਸ਼ ਵਿਦੇਸ਼ ਦੇ ਦਰਸ਼ਕਾਂ ਦੇ ਨਾਲ ਕਵਿਤਾ ਦੇ ਰਾਹੀਂ ਸਾਂਝ ਪਾਈ ਹੈ। ਦਰਸ਼ਕੋ ਕੁਝ ਐਸੇ ਪਿਆਰ ਵਾਲੇ ਹੁੰਦੇ ਨੇ ਜਿਨ੍ਹਾਂ ਨੇ ਇਤਿਹਾਸ ਨੂੰ ਕੋਈ ਬੋਲ ਕੇ ਪੇਸ਼ ਕਰਦਾ, ਕੋਈ ਗਾ ਕੇ ਪੇਸ਼ ਕਰਦਾ, ਕੋਈ ਲਿਖ ਕੇ ਪੇਸ਼ ਕਰਦਾ, ਆਪੋ ਆਪਣੀ ਸ਼ਰਧਾ ਦੇ ਫੁੱਲ ਇਸ ਧਰਤੀ 'ਤੇ ਆ ਕੇ ਭੇਟਾ ਕਰਦੇ ਨੇ। ਪਰ ਮਨ ਦੇ ਵਿੱਚ ਇਹ ਖਿਆਲ ਆ ਰਿਹਾ ਵੀ ਮੇਰੇ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਦੀ ਕੈਸੀ ਵਿਉਂਤਬੰਦੀ ਹੋਏਗੀ, ਕਿਉਂਕਿ ਅੱਜ ਮੈਂ ਤੁਹਾਨੂੰ ਸਿਰਫ ਗੜੀ ਦੇ ਇਰਦ ਗਿਰਦ ਸਾਰਾ ਘੁਮਾਵਾਂਗਾ ਇਤਿਹਾਸ ਨੂੰ, ਅਤੇ ਕੱਲ੍ਹ ਮੈਂ ਉਸ ਧਰਤੀ 'ਤੇ ਤੁਹਾਨੂੰ ਲੈ ਕੇ ਜਾਵਾਂਗਾ ਜਿਸ ਧਰਤੀ ਦੇ ਬਾਰੇ ਆਪਾਂ ਸਾਰੇ ਜਾਣਦੇ ਹਾਂ। ਕਲਗੀਧਰ ਪਿਤਾ ਮਹਾਰਾਜ ਜੀ ਦੇ ਦੋ ਵੱਡੇ ਸਾਹਿਬਜ਼ਾਦਿਆਂ ਨੇ ਅਤੇ ਸਿੰਘਾਂ ਨੇ ਚੜ੍ਹਦੀ ਕਲਾ ਦੇ ਵਿੱਚ ਦੁਸ਼ਮਣ ਦਾ ਟਾਕਰਾ ਕਰਕੇ ਕਿਵੇਂ ਸ਼ਹੀਦੀਆਂ ਪ੍ਰਾਪਤ ਕੀਤੀਆਂ। ਜਦੋਂ ਉਸ ਧਰਤੀ 'ਤੇ ਆਉਣਾ ਵਾਂ ਮਨ ਦੇ ਵਿੱਚ ਖਿਆਲ ਆਉਂਦਾ ਵੀ ਕੈਸੀ ਮੇਰੇ ਕਲਗੀਧਰ ਪਿਤਾ ਮਹਾਰਾਜ ਜੀ ਦੀ ਵਿਉਂਤਬੰਦੀ ਹੋਏਗੀ, ਕਿਉਂਕਿ ਬਾਪੂ ਸੋਹਣ ਸਿੰਘ ਸੀਤਲ ਲਿਖਦਾ ਕਹਿੰਦਾ ਇੱਕ ਪਾਸੇ ਲੱਖਾਂ ਦੀ ਫੌਜ ਹੈ, ਦੂਜੇ ਪਾਸੇ 40 ਭੁੱਖਣ ਭਾਣੇ ਸਿੰਘ ਨੇ, ਅਤੇ ਇਹਨਾਂ ਦਾ ਜਿਹੜਾ ਜਰਨੈਲ ਚੇਤਾ ਰੱਖਿਆ, ਜੋ ਜਰਨੈਲ ਕਲਗੀਧਰ ਪਿਤਾ ਮਹਾਰਾਜ ਜੀ ਵਾਸਤੇ ਬਾਪੂ ਸੋਹਣ ਸਿੰਘ ਸੀਤਲ ਸ਼ਬਦ ਵਰਤਦੇ ਨੇ, ਕਹਿੰਦੇ ਜਿਹੜਾ ਇਹਨਾਂ ਦਾ ਜਰਨੈਲ ਹੈ ਕਿਤੇ ਜਰਾ ਜਿੰਨਾ ਘਬਰਾਇਆ ਨਹੀਂ, ਕਿਤੇ ਚਿਹਰੇ ਦੇ ਉੱਪਰ ਨਮੋਸ਼ੀ ਨਹੀਂ ਆਈ। ਚੜ੍ਹਦੀ ਕਲਾ ਦੇ ਵਿੱਚ ਸਿੰਘਾਂ ਦੇ ਨਾਲ ਬਚਨ ਬਿਲਾਸ ਕਰਦੇ ਨੇ ਅਤੇ ਆਉਣ ਵਾਲੇ ਸਮੇਂ ਤੋਂ ਸਿੱਖਾਂ ਨੂੰ ਜਾਣੂ ਕਰਵਾਉਂਦੇ ਨੇ। ਔਰ ਇਹ ਉਹੀ ਪਾਵਨ ਅਸਥਾਨ ਹੈ ਜਿੱਥੋਂ ਕਲਗੀਧਰ ਪਿਤਾ ਮਹਾਰਾਜ ਜੀ ਨੂੰ ਹੱਥ ਜੋੜ ਕੇ ਬੇਨਤੀ ਕੀਤੀ ਸੀ ਭਾਈ ਸਾਹਿਬ ਭਾਈ ਦਇਆ ਸਿੰਘ ਜੀ ਨੇ, ਮੇਰੇ ਕਲਗੀਧਰ ਪਿਤਾ ਮਹਾਰਾਜ ਤੁਸੀਂ ਹਵੇਲੀ ਦੇ ਵਿੱਚੋਂ ਚਾਲੇ ਪਾ ਦਿਓ, ਆਪਣੇ ਬੱਚੇ ਨਾਲ ਲੈ ਕੇ ਹਵੇਲੀ ਦੇ ਵਿੱਚੋਂ ਚਲੇ ਜਾਓ। ਕਲਗੀਧਰ ਪਿਤਾ ਮਹਾਰਾਜ ਜੀ ਨੇ ਇਹ ਜਵਾਬ ਦਿੱਤਾ, ਕਹਿਣ ਲੱਗੇ ਦਇਆ ਸਿਆਂ ਇਹ ਕੋਈ ਦੁਨਿਆਵੀ ਬਾਦਸ਼ਾਹ ਨਹੀਂ ਹੈ ਕਿ ਜੇ ਤਾਜ ਮਿਲਣੇ ਹੋਣ ਤਾਂ ਆਪਣੇ ਪੁੱਤ ਅੱਗੇ ਕਰ ਦੇਗਾ, ਜੇ ਸ਼ਹੀਦੀਆਂ ਵਾਲੇ ਪਾਸੇ ਤੁਰਨਾ ਹੋਵੇ ਤਾਂ ਲੋਕਾਂ ਦੇ ਪੁੱਤ ਅੱਗੇ ਕਰ ਦੇਗਾ। ਦਰਸ਼ਕੋ ਬੜੇ ਤੁਸੀਂ ਸਿਆਣੇ ਹੋ, ਇਸ ਦੁਨੀਆਂ ਦੇ ਵਿੱਚ ਰਾਜੇ ਮਹਾਰਾਜੇ ਬੜੇ ਹੋਏ ਨੇ, ਮੈਂ ਹੈਰਾਨ ਹੋ ਜਾਂਦਾ ਤਾਜ ਮਿਲਣੇ ਹੋਣ ਤਾਂ ਆਪਣੇ ਪੁੱਤ ਅੱਗੇ ਕਰਦੇ ਨੇ, ਪਰ ਜੇ ਮੌਤ ਨੂੰ ਅੱਗੇ ਹੋ ਕੇ ਵਰਨਾ ਹੋਵੇ ਤਾਂ ਫਿਰ ਲੋਕਾਂ ਦੇ ਪੁੱਤ ਮਰਵਾਏ ਨੇ। ਉਹ ਭਾਵੇਂ ਲੀਡਰਾਂ ਦੀ ਗੱਲ ਕਰ ਲਵੋ ਅਤੇ ਭਾਵੇਂ ਬਾਦਸ਼ਾਹਾਂ ਦੀ ਗੱਲ ਕਰ ਲਵੋ, ਪਰ ਮੇਰੇ ਕਲਗੀਧਰ ਪਿਤਾ ਮਹਾਰਾਜ ਜੀ ਦੀ ਗਜ਼ਬ ਇਤਿਹਾਸ ਦੇ ਵਿੱਚੋਂ ਦੇਣ ਇਹ ਹੈ ਕਿ ਜੇ ਕਲਗੀਆਂ ਲਾਉਣੀਆਂ ਨੇ ਅਤੇ ਸਿੱਖਾਂ ਦੇ ਲਾਈਆਂ ਨੇ, ਜੇ ਸ਼ਹੀਦੀਆਂ ਦੀ ਗੱਲ ਚੱਲੀ ਤਾਂ ਆਪਣੇ ਪੁੱਤ ਅੱਗੇ ਕਰ ਦਿੱਤੇ ਨੇ। ਅਜੀਤ ਸਿੰਘ ਅਤੇ ਜੁਝਾਰ ਸਿੰਘ ਜੀ ਇਸੇ ਹਵੇਲੀ ਦੇ ਵਿੱਚੋਂ ਚਾਲੇ ਪਾਉਂਦੇ ਸਨ ਅਤੇ ਜੰਗ ਦੇ ਮੈਦਾਨ ਦੇ ਅੰਦਰ ਜਾਂਦੇ ਹੈ ਅਤੇ ਕਲਗੀਧਰ ਪਿਤਾ ਮਹਾਰਾਜ ਭਾਈ ਦਇਆ ਸਿੰਘ ਜੀ ਨੂੰ ਇੱਕ ਸ਼ਬਦ ਵਰਤਦੇ ਆ, ਕਹਿਣ ਲੱਗੇ ਦਇਆ ਸਿਆਂ ਤੁਸੀਂ ਗੱਲ ਕਹੀ ਹੈ ਕਿ ਕਲਗੀਧਰ ਪਿਤਾ ਮਹਾਰਾਜ ਤੁਸੀਂ ਹਵੇਲੀ ਦੇ ਵਿੱਚੋਂ ਆਪਣੇ ਪੁੱਤ ਲੈ ਕੇ ਚਾਲੇ ਪਾ ਦਿਓ। ਸਾਹਿਬ ਜੀ ਕਹਿੰਦੇ ਦੁਨੀਆ ਕੀ ਕਹੇਗੀ,
की दुनिया कहेगी बाद में इतिहास लिखे जाएंगे कलमा चलनगियां कोरे कागज़ की खिक के उपर अखर बहे जाएंगे तो लोग कहेंगे गुरु गोबिंद सिंह लोगों के पुत मरवा के अपने पुत बचा के हवेली के चाले पा दते। साहब जी कहते दया सिया आप इंज कर लीए एक गल तू मेरी प्रवान कर ला तो एक गल मैं तेरी प्रवान कर लेना वा। दया सिंह कहते पातशाह हुक्म करो। मेरे कलगी धर पिता महाराज जी कहते तुम मैंने क्या भी हवेली के चाले पा दियो ये मैं थोड़ी बेनती प्रमाण कर लेना मैं हवेली के चाले पा देंगा पर चाले पावगा अपने पुत शहीद करन तो बाद पावगा इदू पहला मैं कोई ये ना कहे भी हवेली के चाले पा दियो। कलगी तरपिता महाराज जी ने इस हवेली के अपने दो जिगर के टोटे तोरे ने। हुण दर्शको अपने मन में यह गल जरूर पूछिया जे मैनू कहनी बड़ी औखी लगती है माँ प्यो ने अपना पुत परदेस भी तोरना हो पता भी होंगे भी आप तोरिया है आप ही जाना है कमाइया पुत तोरे है ते अखां दे विचों खंजू आ जांदे ने कैसा जिगरा खोवेगा कलगियां वाले दा। दस लख दियां मुगल फौजां बाहर खड़ियां ने ते हवेली दे विचों अपने पुत नूं थापड़ा देखे कहिंदे ने पुत्तर जी जंग दे मैदान दे विच तुसीं अगे चाले पा दिओ अंदाजा लाए जे कैसा जिगरा खोवेगा। जिस कलगी तरपिता महाराज जी ने सानूं कहा ना कि मैं तुहाडे तो अपने पुत कुरबान कीते ने ते इस गल दे विच कोई अतकथनी नहीं है साडे तो अपने बच्चे कुरबान कीते ने अज सानूं समझण दी लोड़ है। असीं दर्शन करदे आं असी कड़ा प्रसाद दियां देगां भी करवाने लंगर छकते हैं ट्रालियां भर भर के लैके भी आने पर बदकिस्मती है कि असी अपने इतिहासों तो जाणू नहीं हुंदे कि कलगी तरपिता महाराज जी के मगर एडा बड़ा मुलखइया पिया तो आखिर कारण की है साडा कसूर की है। लोग कहिंदे लड़ाई के तीन कारण हुंदे ने वो तीन कारण किहड़े किहड़े मन्ने ने कहिंदे जर जोरू ते जमीन। दर्शको जर कहिंदे ने धन नूं जोरू कहिंदे ने इस्तरी नूं ते जमीन कहिंदे ने भोए नूं। लोग कहते लड़ाई के तीन कारण ने पर मेरा मनना यह है भी जे आनंदपुर साहब जी की लड़ाई की गल करिए जे चमकौर साहब की धरती पर जिहड़ा जंग होया इहदा जिक्र करिए ते तिना कारणों के विचों किहड़ा कारण है ना ये जर का रौला है ना ये जोरू का रौला है ना ये जमीन का रौला है। असल दे विच जदों विचारां दा तालमेल ना बैठे तो कई बार लड़ाइया तां भी हो जांदियां हुंदियां ने साडा तालमेल नहीं बैठा। जिस भारत के शूदरां नूं सदियां तो गुलाम बनाया गया मेरे कलगी तरपिता महाराज कहिंदे तुसीं कहिंदे हो हत्थां दे विच हथियार फड़ खतरी सकदा है होर कोई नहीं। साहब जी कहिंदे इत्थे खंडे बाटे दी पहुल लैण वाले नूं कंपलसरी कर देना मैं शस्त्रधारी हो जाणगे। मेरे मालक कहिंदे तुसीं कहिंदे हो शूदर इस तरीके नाल लंगर प्रशादा छकेगा पातशाह कहिंदे इक बाटे नूं मूँह लावेगा इत्थे कोई वितकरा नहीं होवेगा। इंज कह लो हक्कां दी लड़ाई लड़ी गई ते हक्कां दी लड़ाई दे अंदर कलगी तरपिता महाराज जी का परिवार खेरू खेरू हो गया पर एक चेता रखा जे सिद्धांत नहीं सी खेरू खेरू होण दिता सिद्धांत बचा लिया गया बदले विच भावें अपना परिवार भी वारना पै जाए पर बदकिस्मती यह है अज साडा सिद्धांत खेरू खेरू हुंदा जा रहा है असी अपने परिवार बचाउण तुर पए हाँ। आओ इत्थे होर भी संगत बड़ी खलोती है क्योंकि जदों कैमरे ते कोई गल करदे हुंने आ ते संगत अक्सर आले दुआले खड़ी हो जाती है पर मैनू समझ नहीं आती जदों माइक अगे कर दें फिर सारे पिछे हो लेंगे ने। आओ आप इन्हों पुछते हैं सत्कारयोग वीर जी कि जगह तो आए हो तुसी बिहार दे जी बाबा जी। अच्छा बिहार तो आए हो तुसी दर्शन करन आए हो कि इत्थे काम कर अच्छे बाबा जी सेवा करते जी मिस्त्रियां दा काम करते जी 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 इत्थों दा तुहानू भी इतिहास दा माड़ा मोटा कुछ पता है जी। हाँ जी मैं हाँ जी बाबा जी थोड़ा जिहा दस दिओ सानू दर्शक बड़े हैरान होणगे भी बिहार तो आया होया वीर इतिहास की जानकारी दे रहा है जी। इन्हां तो मैं जानते कि इत्थे बहुत बड़ा जंग होया जी गुरु महाराज जी इत्थे नूं आए जी बहुत खुशी हुई जी तुसी अपने ढंग दे नाल दसण दा जिक्र कीता है। गुरमुखो वाहिगुरु जी का खालसा वाहिगुरु जी की फतेह केड़ी जगह तो आए हो गुरदासपुर डिस्ट्रिक्ट पिंड दीनानगर। अच्छा दर्शन इत्थे ही करना आए हो कि दर्शन मिले होर सारे पासे करदे आ रहे हो। असीं चार दिन हो गया चलिया छोटी बस लै के अच्छा संगतां दे नाल रल मिल के दर्शन कर रहे हैं जो भी सतगुरां दे पावन चरणां दे नाल शोह प्राप्त स्थान ने खास करके उत्थे उत्थे जा रहे हैं भी जिथे जिथे साढ़े सतगुरां दे चरण पे ने की इतिहास है किस तरह किसी नूं गल आखी किस तरह बचन किया उस हिसाब नाल असीं दर्शन मिले कर रहे हैं। ते तुहानूं इत्थे कोई प्राचीन चीज़ां मिलियां कोई जिवें इतिहास दे नाल जुड़ियां होईयां जां किसी प्रकार दी तुहानूं की दिक्कत कोई इत्थे आई है। इस दिक्कत यह है भी जे पुरानी कोई होवे चीज़ तो फिर मनुख नूं थोड़ा सिदक हो जाता भी साढ़े सतगुरां दे नाल जुड़ी हुई है चीज़ तो जदों फिर थोड़ी नकल होए तो थोड़ा भरोसा घट हुंदा तो जिवें असीं मरिंडे गए हाँ कोतवाली साहब गुरद्वारा तो छोटी इमारत है जिथे माता जी तो छोटे साहबजादे रात रहे ने वो इमारत उस तरह ही मौजूद है पाठ चल रहे ने तो संगतां नमस्कार कर दियां ते मन दियां भी ठीक है उत्ते उन्हां बनाउण वालियां ने कार सेवा ने हाल बनाता पर वो जगह उस तरह ही मौजूद है तो जिथे जिथे जाने जिवें अपने
ਜਿਹੜੇ ਤਖ਼ਤ ਨੇ ਜਿਵੇਂ ਸਾਹਿਬਾਂ ਦੀ ਕਿਰਪਾਨ ਆ ਕੁਛ ਵੀ ਹੈਗਾ ਉਹਦੇ ਨਾਲ ਸਿਦਕ ਭਰੋਸਾ ਪੱਕਾ ਵਾ ਵੀ ਸਾਡੇ ਅਸੀਂ ਬੱਚਿਆਂ ਨੂੰ ਉਂਗਲ ਕਰਕੇ ਵੀ ਕਹਿ ਸਕਦੇ ਹਾਂ ਵੀ ਇਹ ਸਤਿਗੁਰਾਂ ਦੇ ਨਾਲ ਜੁੜੀ ਹੋਈ ਚੀਜ਼ ਆ ਅਤੇ ਇਹਦੇ ਨਾਲ ਆ ਵੀ ਥੋੜ੍ਹਾ ਅਸਰ ਜ਼ਿਆਦਾ ਤੋਂ ਜ਼ਿਆਦਾ ਅਸਰ ਪੈਂਦਾ ਆਪਣੇ ਪਰਿਵਾਰ 'ਤੇ ਅਤੇ ਜੇ ਆਪਾਂ ਅੱਜ ਦੇ ਹਿਸਾਬ ਦੇ ਨਾਲ ਸੋਚੀਏ ਤਾਂ ਵਿਗੜਿਆ ਹੀ ਪਿਆ ਢਾਂਚਾ ਸਾਰਾ। ਅਤੇ ਤੁਹਾਡਾ ਧੰਨਵਾਦ, ਤੁਸੀਂ ਆਪਣੇ ਢੰਗ ਨਾਲ ਦੱਸਣ ਦਾ ਯਤਨ ਕੀਤਾ। ਦਰਸ਼ਕੋ, ਇਹ ਸਵਾਲ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਜਗ੍ਹਾ ਜਗ੍ਹਾ ਦੇ ਉੱਪਰ ਉੱਠਣਗੇ, ਭਾਵੇਂ ਅੱਜ ਇਸ ਗੜੀ ਨੂੰ ਉਸ ਪ੍ਰਾਣੀ ਦਿੱਖ ਦੇਣ ਦਾ ਇੱਕ ਯਤਨ ਕੀਤਾ ਜਾ ਰਿਹਾ, ਪ੍ਰਾਣੀ ਛੋਟੀ ਇੱਟ ਲਗਾ ਕੇ ਜਾਂ ਕਿਸੇ ਵੀ ਪ੍ਰਕਾਰ ਉਹ ਪ੍ਰਾਚੀਨ ਦਿੱਖ ਦੇਣ ਦਾ ਯਤਨ ਕੀਤਾ ਜਾ ਰਿਹਾ, ਪਰ ਕਿੰਨਾ ਚੰਗਾ ਹੁੰਦਾ ਜੇ ਅਸੀਂ ਉਹ ਪ੍ਰਾਚੀਨ ਜਿਹੜੀ ਗੜੀ ਹੈ ਉਹਨੂੰ ਸਾਂਭ ਲੈਂਦੇ, ਗੁਰਦੁਆਰਾ ਸਾਹਿਬ ਬਿਲਕੁਲ ਲਾਗੇ ਬਣਾ ਲੈਂਦੇ, ਅਤੇ ਜੇ ਕੋਈ ਪੁੱਛਦਾ ਵੀ ਆਹ ਕੀ, ਅਸੀਂ ਕਹਿ ਦਿੰਦੇ ਇਹ ਸਾਡਾ ਅਜਾਇਬ ਘਰ ਹੈ। ਠੀਕ ਹੈ, ਅਜਾਇਬ ਘਰ ਵੀ ਤਾਂ ਅਸੀਂ ਬਣਾਉਂਦੇ ਹਾਂ ਨਾ, ਇਹ ਸਾਡਾ ਅਜਾਇਬ ਘਰ ਹੈ, ਇਹ ਸਾਡੀ ਉਹ ਪ੍ਰਾਚੀਨ ਦਿੱਖ ਹੈ ਜਿਸ ਨੂੰ ਵਿਗਾੜਨ ਦਾ ਕਿਸੇ ਨੂੰ ਕਿਸੇ ਪ੍ਰਕਾਰ ਦਾ ਕੋਈ ਹੁਕਮ ਨਾ ਹੁੰਦਾ। ਅਤੇ ਗੁਰਮੁਖਾਂ ਨੇ ਕਿਹਾ ਵੀ ਜਦੋਂ ਪ੍ਰਾਚੀਨ ਚੀਜ਼ ਵੇਖਦੇ ਹਾਂ ਮਨ ਨੂੰ ਇੱਕ ਤਸੱਲੀ ਜੀ ਹੋ ਜਾਂਦੀ ਹੈ ਵੀ ਸਾਡਾ ਇਤਿਹਾਸ ਹੈ, ਪਰ ਜਦੋਂ ਪ੍ਰਾਚੀਨ ਚੀਜ਼ ਨਹੀਂ ਲੱਭਦੀ ਤਾਂ ਕਹਿੰਦੇ ਤਸੱਲੀ ਨਹੀਂ ਹੁੰਦੀ। ਹੁਣ ਭਾਵੇਂ ਉਹਨੂੰ ਇੱਕ ਦਿੱਖ ਦੇਣ ਦਾ ਯਤਨ ਕੀਤਾ ਜਾ ਰਿਹਾ, ਪ੍ਰਾਚੀਨ ਦਿੱਖ ਦੇਣ ਦਾ, ਪਰ ਪ੍ਰਾਚੀਨ ਚੀਜ਼ ਤਾਂ ਪ੍ਰਾਚੀਨ ਹੀ ਹੁੰਦੀ ਹੈ। ਹੁਣ ਇੱਕ ਬਜ਼ੁਰਗ ਹੁੰਦਾ ਅਤੇ ਇੱਕ ਜੇ ਕੋਈ ਬੱਚਾ ਆਪਣੇ ਮੂੰਹ ਦੇ ਉੱਪਰ ਬਨਾਵਟੀ ਦਾੜੀ ਲਾ ਲਵੇ ਅਤੇ ਅੰਦਾਜ਼ਾ ਆਪ ਲਾਓ ਉਹ ਬਜ਼ੁਰਗ ਨਹੀਂ ਕਦੀ ਦਿਸਦਾ ਹੁੰਦਾ, ਪਤਾ ਲੱਗਣ ਲੱਗ ਪੈਂਦਾ। ਆਓ ਤੁਹਾਨੂੰ ਉਹਨਾਂ ਪਰਿਵਾਰਾਂ ਦੇ ਨਾਲ ਮਿਲਾਵਾਂ ਜਿਹੜੇ ਕਹਿੰਦੇ ਨੇ ਕਿ ਇਹ ਹਵੇਲੀਆਂ ਸਾਡੀਆਂ ਹੁੰਦੀਆਂ ਸੀ, ਅਸੀਂ ਇਸ ਹਵੇਲੀ ਦੇ ਮਾਲਕ ਹੁੰਦੇ ਸਾਂ। ਆਓ ਤੁਹਾਨੂੰ ਦਰਸ਼ਕੋ, ਜਿਵੇਂ ਤੁਹਾਨੂੰ ਮੈਂ ਦੱਸਿਆ ਸੀ ਜਦੋਂ ਅਸੀਂ ਗੁਰਦੁਆਰਾ ਗੜੀ ਸਾਹਿਬ ਜੀ ਦੇ ਦਰਸ਼ਨ ਦੀਦਾਰ ਕਰਦੇ ਹਾਂ ਤਾਂ ਉੱਥੇ ਇਤਿਹਾਸ ਲਿਖਿਆ ਹੋਇਆ ਵੀ ਇਹ ਹਵੇਲੀ ਦੋ ਸ਼ਖਸੀਅਤਾਂ ਦੇ ਨਾਮ 'ਤੇ ਸੀ ਜਿਨ੍ਹਾਂ ਨੇ ਕਲਗੀਧਰ ਪਿਤਾ ਮਹਾਰਾਜ ਜੀ ਨੂੰ ਇਹ ਹਵੇਲੀ ਦਿੱਤੀ, ਜਿਹਨੂੰ ਆਪਾਂ ਗੜੀ ਵੀ ਕਹਿ ਦਿੰਦੇ ਹਾਂ, ਜਿਨ੍ਹਾਂ ਦੇ ਵਿੱਚੋਂ ਦੋ ਨਾਮ ਨੇ, ਇੱਕ ਰੂਪ ਚੰਦ ਅਤੇ ਇੱਕ ਜਗਤ ਸਿੰਘ। ਸਾਨੂੰ ਖੋਜ ਕਰਨ ਦੇ ਉੱਪਰ ਪਤਾ ਲੱਗਾ ਕਿ ਰੂਪ ਚੰਦ ਜੀ ਦੀ ਔਲਾਦ 7ਵੀਂ 8ਵੀਂ ਅਤੇ 9ਵੀਂ ਪੀੜ੍ਹੀ ਇੱਥੇ ਗੁਰਦੁਆਰਾ ਸਾਹਿਬ ਜੀ ਦੇ ਲਾਗੇ ਰਹਿ ਰਹੀ ਹੈ, ਅਤੇ ਅਸੀਂ ਸੋਚਿਆ ਕਿਉਂ ਨਾ ਉਹਨਾਂ ਨੂੰ ਤੁਹਾਡੇ ਰੂਬਰੂ ਕਰਵਾਇਆ ਜਾਏ। ਆਓ ਉਹਨਾਂ ਦੇ ਨਾਲ ਦਿਲ ਦੀਆਂ ਗੱਲਾਂ ਵੀ ਅਸੀਂ ਕਰਦੇ ਹਾਂ। ਵੀਰ ਜੀ, ਦੋਵੇਂ ਹੱਥ ਜੋੜ ਕੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸ਼ੁਭ ਨਾਮ ਕੀ ਹੈ ਜੀ? ਮੇਰਾ ਨਾਮ ਜੀ ਭੂਪ ਚੰਦ ਹੈ ਜੀ। ਭੂਪ ਚੰਦ ਹੈ ਜੀ। ਤੁਸੀਂ ਰੂਪ ਚੰਦ ਜੀ ਦੀ ਕਿੰਨਵੀਂ ਪੀੜ੍ਹੀ ਹੋ? ਅਸੀਂ ਜੀ 9ਵੀਂ ਪੀੜ੍ਹੀ 'ਚ ਪੈ ਜਾਂਦੇ ਹਾਂ ਜੀ। ਯਾਨੀ ਬੱਚੇ 9ਵੀਂ 'ਚ ਆ ਗਏ ਹੈ, ਅਸੀਂ 8ਵੀਂ 'ਚ ਕਹਿ ਲਓ 8ਵੀਂ 'ਚ ਆ ਗਏ। ਇਹ ਤੁਹਾਡੇ ਪਿਤਾ ਜੀ ਨੇ? ਇਹ ਸਾਡੇ ਫਾਦਰ ਨੇ ਜੀ। ਇਹ ਫਿਰ 7ਵੀਂ ਪੀੜ੍ਹੀ ਦੇ ਵਿੱਚ ਆ ਗਏ, ਤੁਸੀਂ 8ਵੀਂ ਦੇ ਵਿੱਚ ਆ ਗਏ, ਅਤੇ ਤੁਹਾਡੇ ਜਿਹੜੇ ਬੱਚੇ ਨੇ ਉਹ 9ਵੀਂ ਪੀੜ੍ਹੀ ਦੇ ਵਿੱਚ ਆ ਗਏ। ਜਦੋਂ ਤੁਸੀਂ ਸੁਣਿਆ ਸੁਣਾਇਆ ਉਹ 11-34 ਵਿੱਚ ਜੈਪੁਰ ਦੇ ਕੋਲ ਅੰਬੇਰ ਪਿੰਡ ਆ, ਉੱਥੋਂ ਆਏ ਦੋ ਭਰਾ, ਉੱਥੇ ਇਸ ਕਰਕੇ ਆਏ, ਉੱਥੇ ਮਹਿਮੂਦ ਗਜ਼ਨੀ ਦਾ ਰਾਜ ਤਾ ਉਸ ਵੇਲੇ ਦੁੱਟਾ ਖੂਹਾਂ ਬਹੁਤ ਹੁੰਦੀਆਂ ਸੀਗੀਆਂ, ਉੱਥੇ ਰਾਜੇ ਤੇ ਉਹ ਤੰਗ ਆ ਕੇ ਨੈਣੇ 'ਤੇ ਵੀ ਜਾਂਦੇ ਹੋਏ ਦੋ ਭਰਾ ਇੱਥੇ ਆ ਕੇ ਬੱਸ ਗਏ ਜੀ। ਦਸਤਾਰ ਮਿਸਰੀ ਗੁਰੂ ਸਾਹਿਬ ਨੂੰ ਵਖਤ ਪਿਆ ਨਾ ਜੀ, ਅਤੇ ਸਾਡੇ ਬਜ਼ੁਰਗ ਆਉਂਦੇ ਜਾਂਦੇ ਨੈਣਾ ਦੇ ਵੀ ਜਾਂਦੇ ਤੇ, ਉਹਨਾਂ ਕੋਲ ਠਹਿਰਦੇ ਹੁੰਦੇ ਤੇ, ਉਹ ਵੀ ਮੰਨੇ ਵੇ ਤੇ ਇਹ ਵੀ ਮੰਨੇ ਵੇ ਤੇ, ਇੱਦਾਂ ਕਹਿੰਦੇ ਵੀ ਤੁਸੀਂ ਸਾਡੇ ਵੀ ਆਇਓ। ਉਹ ਗੁਰੂ ਸਾਹਿਬ ਜਾਏ ਬਿਪਤਾ ਪਈ ਵੀ ਤੀ, ਆ ਕੇ ਉਹ 40 ਸਿੰਘ ਦੋ ਸਾਹਿਬਜ਼ਾਦੇ ਉੱਥੇ ਬਾਗ ਵੀ ਠਹਿਰ ਗਏ, ਦਮਦਮਾ ਸਾਹਿਬ ਜਿੱਥੇ ਗੁਰਦੁਆਰਾ ਦਮ ਲਿਆ ਤਾਂ ਹੀ ਹੋਇਆ। ਇਹ ਸ਼ਾਹੀ ਪਰਿਵਾਰ ਕਹਿੰਦੇ ਗੁਰੂ ਗੋਬਿੰਦ ਸਿੰਘ ਪਰਿਵਾਰ ਨੂੰ, ਇਹ ਹਕੂਮਤ ਦੇ ਬਾਗੀ ਕਰਾਰ ਦੇ ਤਾਂ ਬਾਗੀਆਂ ਨੂੰ ਪਨਾਹ ਫਿਰ ਤੁਹਾਡਾ ਕਿਲਾ ਡਾਤਾ ਜਾਊਗਾ। ਇੰਨੇ ਧਮਕੀਆਂ ਦੇ ਬਾਵਜੂਦ ਫਿਰ ਰਾਏ ਸਾਹਮਣੇ ਬੰਦਾ ਭੇਜਤਾ ਵੀ ਇਸ ਰਸਤੇ ਨਾ ਗੇਟ ਖਿਲਾਤਾ ਵੀ ਸਾਡੀ ਜਬਰਨ ਦਾਖਲ ਹੋ ਜਾਓ।
ਦਰਸ਼ਕੋ ਜੀ, ਖੋਜ ਕਰਨ ਦੇ ਉੱਪਰ ਜਿਵੇਂ ਬਜ਼ੁਰਗ ਨੇ ਕਹਿੰਦੇ ਕਿ ਅਸੀਂ ਸੁਣਿਆ ਸੁਣਾਇਆ ਕਿਹਾ ਕਿ ਅਸੀਂ ਰਾਜਸਥਾਨ ਵੱਲ ਦੇ ਸਾਂ ਅਤੇ ਇੱਧਰ ਨੈਣਾ ਦੇਵੀ ਦੇ ਦਰਸ਼ਨ ਕਰਨ ਆਉਂਦੇ ਸਾਂ ਅਤੇ ਕਹਿੰਦੇ ਕਿ ਹੋਇਆ ਕਿ ਉਹਦੇ ਜ਼ੁਲਮਾਂ ਤੋਂ ਅਸੀਂ ਔਰੰਗਜ਼ੇਬ ਦੇ ਬੜੇ ਤੰਗ ਸਾਂ, ਅਸੀਂ ਇੱਥੇ ਰਹਿ ਗਏ। ਇੱਥੇ ਰਹਿਣ ਤੋਂ ਬਾਅਦ ਅਸੀਂ ਜਦੋਂ ਨੈਣਾ ਦੇਵੀ ਜਾਂਦੇ ਹੁੰਦੇ ਸੀ ਸਾਡੇ ਬਜ਼ੁਰਗ, ਅਤੇ ਆਨੰਦਪੁਰ ਸਾਹਿਬ ਕਿਲ੍ਹਾ ਆਨੰਦਗੜ੍ਹ ਦੇ ਵਿੱਚ ਰਾਤ ਰਹਿ ਕੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਨੂੰ ਜਾਂਦਿਆਂ ਅਤੇ ਆਉਂਦਿਆਂ ਮਿਲਣਾ। ਕਹਿੰਦੇ ਸਾਡਾ ਪਰਿਵਾਰ ਇਸੇ ਜਦੋਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਆਏ ਨੇ ਨਾ, ਉਦੋਂ ਪਹਿਲਾਂ ਤਾਂ ਗੁਰੂ ਗੋਬਿੰਦ ਸਿੰਘ ਜੀ ਨੂੰ ਚੰਗੀ ਤਰ੍ਹਾਂ ਜਾਣਦਾ ਸੀ, ਅਤੇ ਜਦੋਂ ਕਲਗੀਧਰ ਪਿਤਾ ਮਹਾਰਾਜ ਜੀ ਇੱਥੇ ਆਏ ਨੇ ਅਤੇ ਗੜੀ ਦੀ ਮੰਗ ਕੀਤੀ ਹੈ ਅਤੇ ਸਾਡੇ ਪਰਿਵਾਰ ਨੇ ਦਰਵਾਜ਼ੇ ਖੋਲ੍ਹ ਦਿੱਤੇ ਅਤੇ ਕਲਗੀਧਰ ਪਿਤਾ ਮਹਾਰਾਜ ਜੀ ਨੂੰ ਉਹ ਜਿਹੜੀ ਹਵੇਲੀ ਸੀ ਨਾ ਉਹ ਸੌਂਪ ਦਿੱਤੀ ਕਿ ਸੱਚੇ ਪਾਤਸ਼ਾਹ ਅਸੀਂ ਤੁਹਾਨੂੰ ਪਹਿਲਾਂ ਵੀ ਮਿਲਦੇ ਹਾਂ, ਅਸੀਂ ਹੁਣ ਵੀ ਮਿਲਦੇ ਹਾਂ, ਅਤੇ ਜੇ ਇਸ ਵਕਤ ਕੋਈ ਇਸ ਤਰੀਕੇ ਦੀ ਵਿਪਤਾ ਦਾ ਸਮਾਂ ਆਇਆ ਹੈ ਤਾਂ ਅਸੀਂ ਆਪਣੀ ਹਵੇਲੀ ਦੇ ਦਰਵਾਜ਼ੇ ਤੁਹਾਡੇ ਲਈ ਖੋਲ੍ਹ ਦਿੰਦੇ ਹਾਂ। ਵੀਰ ਜੀ, ਤੁਹਾਡਾ ਸ਼ੁਭ ਨਾਮ ਕੀ ਹੈ? ਮੇਰਾ ਨਾਮ ਭੂਪ ਚੰਦ ਹੈ ਜੀ। ਅਸੀਂ ਤੁਹਾਡੇ ਕੋਲ ਜਾਣਕਾਰੀ ਲੈਣੀ ਚਾਹੁੰਦੇ ਹਾਂ ਵੀ ਜਦੋਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਇੱਥੇ ਆਏ, ਹਵੇਲੀ ਦੇ ਦਿੱਤੀ, ਅਤੇ ਉਸ ਤੋਂ ਬਾਅਦ ਹਕੂਮਤਾਂ ਨੇ ਤੁਹਾਡੇ ਪਰਿਵਾਰ ਦਾ ਕੋਈ ਨੁਕਸਾਨ ਕੀਤਾ? ਉਹਨਾਂ ਨੇ ਸਾਨੂੰ ਜਿਸ ਤਰ੍ਹਾਂ ਜਿੰਨਾ ਕੁ ਪਤਾ ਹੈ ਸਾਨੂੰ ਇਹ ਦੱਸਿਆ ਜਾਂਦਾ ਹੈ ਕਿ ਸਾਡੇ ਰਾਜਸੀ ਅਧਿਕਾਰ ਕਾਫੀ ਘੱਟ ਕਰਦੇ ਗਏ ਜੀ, ਮਤਲਬ ਤਸ਼ੱਦਦ ਵੀ ਕੀਤਾ ਗਿਆ। ਹੁਣ ਇੱਥੇ ਤੁਹਾਡੇ ਬਾਰੇ ਬਹੁਤ ਘੱਟ ਸੰਗਤਾਂ ਨੂੰ ਜਾਣਕਾਰੀ ਹੈ, ਜਿਨ੍ਹਾਂ ਜਿਨ੍ਹਾਂ ਨੂੰ ਜਾਣਕਾਰੀ ਮਿਲਦੀ ਉਹ ਤੁਹਾਨੂੰ ਇੱਥੇ ਮਿਲਣ ਦੇ ਲਈ ਤੁਹਾਡੇ ਘਰ ਆਉਂਦੇ ਨੇ? ਇੱਥੇ ਜੀ ਜੋ ਸੱਚੇ ਗੁਰਸਿੱਖ ਨੇ, ਮਤਲਬ ਜਿਨ੍ਹਾਂ ਨੂੰ ਤਾਂਘ ਹੁੰਦੀ ਹੈ, ਉਹ ਤਾਂ ਅਖਬਾਰ 'ਚ ਪੜ੍ਹ ਕੇ ਕਿਤੇ ਨਾ ਕਿਤੇ ਨਾ ਕਿਤੇ ਲੱਭੇ ਲੈਂਦੇ ਨੇ, ਪਰ ਸਾਡੀ ਇਹ ਕੋਸ਼ਿਸ਼ ਹੁੰਦੀ ਕਿ ਅਸੀਂ ਆਪਣੇ ਮੂੰਹ ਤੋਂ ਇਹ ਪ੍ਰਚਾਰ ਨਾ ਕਰੀਏ। ਅਸੀਂ ਕਿਉਂਕਿ ਅਸੀਂ ਕੁਛ ਕਰਨ ਹਾਰ ਨਹੀਂ ਹੈ, ਜੋ ਅੱਛੇ ਕੰਮ ਬਜ਼ੁਰਗਾਂ ਨੇ ਕੀਤੇ ਹੈ ਤਾਂ ਅਸੀਂ ਉਹਨਾਂ ਦੇ ਰਿਣੀ ਹੈ, ਅਸੀਂ ਫਿਰ ਵੀ ਉਹਨਾਂ ਦਾ ਧੰਨਵਾਦ ਕਰਦੇ ਹਾਂ। ਜੋ ਸੰਗਤਾਂ ਸਾਡੇ ਕੋਲ ਆ ਜਾਂਦੀਆਂ ਤਾਂ ਅਸੀਂ ਉਹਨਾਂ ਦੇ ਵੀ ਚਰਨ ਧੂੜ ਸਿਰ ਮੱਥੇ ਲਾਈ। ਸਿੱਖ ਰਿਆਸਤਾਂ ਵੱਲੋਂ ਜਾਂ ਜਦੋਂ ਸਿੱਖ ਰਾਜ ਦਾ ਸਮਾਂ ਸੀ ਉਦੋਂ ਤੁਹਾਨੂੰ ਸਿੱਖ ਰਾਜ ਵੱਲੋਂ ਕੁਛ ਮਿਲਦਾ ਰਿਹਾ? ਸਾਡੇ ਕੋਲ ਜੀ ਇਹੀ 250 ਸਿਰ ਮਣ ਦੀ ਬਟਾਈ ਅਤੇ ਮਾਲੀਏ ਦੇ ਅਖਤਿਆਰਾ ਸੀ। ਫਿਰ ਡਿਪਟੀ ਕਾਲੇ ਰਹੇ ਨੇ 1957-52 ਦੇ ਵਿੱਚ ਉਹ ਬੰਦ ਕਰ ਦਿੱਤੇ, ਉਹ ਤੋਂ ਬਾਅਦ ਮਰੂਸ ਲਗਾ ਦਿੱਤੀ। ਫਿਰ ਆਜ਼ਾਦੀ ਤੱਕ ਮਰੂਸ ਮਿਲਦੀ ਰਹੀ 48-47 ਤੱਕ, ਉਸ ਤੋਂ ਬਾਅਦ ਲੋਕਾਂ ਨੇ ਉਹ ਵੀ ਦੇਣੀ ਫਿਰ ਬੰਦ ਕਰ ਦਿੱਤੀ। ਐਸਾ ਸਾਨੂੰ ਅਸੀਂ ਕੋਈ ਨਾ ਕਦੇ ਮੰਗ ਕੀਤੀ ਹੈ, ਨਾ ਹੁਣ ਕੀਤੀ ਹੈ, ਨਾ ਸਾਡੇ ਬਜ਼ੁਰਗ ਕਿਸੇ ਪਹਿਲਾਂ ਕੀਤੀ ਹੈ। ਪਹਿਲਾਂ ਸਭ ਕੋਲ ਉਹ ਗੜੀ ਦੇ ਮਾਰਗ ਸੀ, 65 ਪਿੰਡ ਦੀ ਰਿਆਸਤ ਸੀ, ਇਸ ਕਰਕੇ ਉਹ ਜ਼ਿਆਦਾ ਉਮੀਦ ਨਹੀਂ ਕਰਦੇ ਸੀ, ਨਾ ਕਿਸੇ ਮੰਗ ਕਰਦੇ ਸੀ ਕਿ ਸਾਨੂੰ ਉਹਦੇ ਅਵੇਬ 'ਚ ਮਿਲੇ, ਔਰ ਨਾ ਅਸੀਂ ਲੈਣਾ ਚਾਹੁੰਦੇ ਹਾਂ। ਜੇ ਸਾਨੂੰ ਸਰਕਾਰ ਅੱਜ ਵੀ ਕਹੇ ਕਿ ਸਾਨੂੰ ਅਸੀਂ ਦਿੰਦੇ ਹਾਂ, ਸਾਡੇ ਇਹਦੇ ਪ੍ਰਤੀ ਬਿਲਕੁਲ ਇਨਕਾਰ ਹੋਏਗਾ ਕਿ ਅਸੀਂ ਇਸ ਬਦਲੇ ਵਿੱਚ ਕੁਛ ਵੀ ਨਹੀਂ ਚਾਹੁੰਦੇ। ਇਹ ਸਾਡੇ ਪਰ ਰਹਿਣਾ ਹੈ ਗੁਰੂ ਮਹਾਰਾਜ ਜੀ ਦਾ, ਜਿਨ੍ਹਾਂ ਨੇ ਸਾਡੇ ਘਰ ਚੜ੍ਹਨ ਪਾਏ। ਦਰਸ਼ਕੋ, ਗੱਲ ਵਾਕਿਆ ਬੜਾ ਭਾਵੁਕ ਕਰ ਦਿੰਦੀ ਹੈ। ਪਰਿਵਾਰ ਕਹਿੰਦੇ ਕਿ ਜੇ ਸਾਨੂੰ ਕੋਈ ਦੇਣਾ ਵੀ ਚਾਹੇ, ਕੋਈ ਸਿੱਖ ਆਏ ਵੀ ਤੁਸੀਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਨੂੰ ਹਵੇਲੀ ਦਿੱਤੀ ਹੈ ਅਤੇ ਬਦਲੇ ਵਿੱਚ ਅਸੀਂ ਤੁਹਾਨੂੰ ਕੁਛ ਦੇ ਦਈਏ, ਅਤੇ ਕਹਿੰਦੇ ਅਸੀਂ ਹੱਥ ਜੋੜ ਕੇ ਕਹਾਂਗੇ ਵੀ ਸਾਡੇ ਲਈ ਇਹੀ ਬਹੁਤ ਵੱਡੀ ਗੱਲ ਹੈ ਵੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਨੇ ਸਾਡੇ ਘਰ ਪਰਿਵਾਰ ਦੇ ਵਿਖੇ ਚਰਨ ਪਾਏ ਅਤੇ ਚਰਨ ਪਾ ਕੇ ਸਾਡੇ ਗ੍ਰਹਿ ਨੂੰ ਪਵਿੱਤਰ ਕਰ ਦਿੱਤਾ। ਕਹਿੰਦੇ ਸਾਡੇ ਲਈ ਇਹੀ ਗੱਲ ਬੜੀ ਮਖਾਨ ਹੈ, ਅਸੀਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਦੇ ਰਿਣੀ ਰਹਾਂਗੇ। ਬੜੀ ਵੱਡੀ ਗੱਲ ਹੁੰਦੀ ਹੈ, ਨਹੀਂ ਤਾਂ ਇਨਸਾਨ ਨੂੰ ਕਿਤੇ ਨਾ ਕਿਤੇ ਲਾਲਚ ਅੰਦਰ ਆ ਕੇ ਤੰਗ ਕਰਦਾ ਕਿ ਹਾਂ ਮੈਨੂੰ ਸਿੱਖਾਂ ਦੇ ਕੋਲੋਂ ਕੁਛ ਲੈ ਦਿਓ। ਪਰ ਵੀਰਾਂ ਦਾ ਇਹ ਹੈ ਕਿ ਅਸੀਂ ਆਪਣੇ ਜੀਵਨ ਦੇ ਵਿੱਚ ਪੂਰੇ ਸੰਤੁਸ਼ਟ ਹਾਂ, ਜੇ ਕੋਈ ਸਿੱਖ ਖੋਜ ਕਰਦਾ ਸਾਡੇ ਕੋਲ ਆ ਜਾਂਦਾ, ਅਸੀਂ ਲੰਗਰ ਪ੍ਰਸ਼ਾਦਾ ਛਕਾਉਂਦੇ ਹਾਂ, ਚਾਹ ਪਾਣੀ ਪੁੱਛਦੇ ਹਾਂ, ਉਹਨਾਂ ਦੀ ਚਰਨ ਧੂੜ ਲੈਂਦੇ ਹਾਂ, ਪਰ ਕਹਿੰਦੇ ਸਾਡੇ ਅੰਦਰ ਐਸਾ ਨਹੀਂ ਹੈ ਕਿ ਅਸੀਂ ਬਹੁਤ ਵੱਡਾ ਕਾਰਜ ਕੀਤਾ। ਕਹਿੰਦੇ ਗੁਰੂ ਨੇ ਸਾਡੇ ਕੋਲੋਂ ਸੀਮਾਵਾਂ ਲਈਆਂ ਨੇ। ਵੀਰ ਜੀ, ਜੇ ਮੈਂ ਜਾਣਕਾਰੀ ਲੈਣੀ ਚਾਹਾਂ ਤਾਂ ਤੁਹਾਡੇ ਕੋਲ ਕੋਈ ਪ੍ਰਾਚੀਨ ਕੋਈ ਕੁਰਸੀਨਾਮਾ ਹੈ ਜਿਵੇਂ ਰੂਪਚੰਦ ਜੀ ਦਾ, ਜਿੱਥੋਂ ਸਾਨੂੰ ਪਤਾ ਲੱਗ ਸਕੇ ਕਿ ਤੁਸੀਂ ਉਹਨਾਂ ਦੀ ਸੰਤਾਨ ਹੋ? ਇਹ ਇਸੇ ਪ੍ਰਕਾਰ ਅੱਗੇ ਦੀ ਅੱਗੇ ਇਹਨਾਂ ਦਾ ਖਾਨਦਾਨ ਆਇਆ ਅਤੇ ਹੁਣ ਇਹਨਾਂ ਦੀ 7ਵੀਂ, 8ਵੀਂ ਅਤੇ 9ਵੀਂ ਪੀੜ੍ਹੀ ਉਸੇ ਚਮਕੌਰ ਸਾਹਿਬ ਦੀ ਧਰਤੀ ਦੇ ਉੱਪਰ ਰਹਿ ਰਹੀ ਹੈ, ਜਿਸ ਧਰਤੀ ਦੇ ਉੱਪਰ ਕਲਗੀਧਰ ਪਿਤਾ ਮਹਾਰਾਜ ਜੀ ਆਏ ਸਨ। ਇੱਥੇ ਇੱਕ ਹੋਰ ਬੜੀ ਗੱਲ ਤੁਹਾਨੂੰ ਦੱਸਣ ਵਾਲੀ ਹੈ, ਜਿਸ ਅਸਥਾਨ ਦੇ ਉੱਪਰ ਕਲਗੀਧਰ ਪਿਤਾ ਮਹਾਰਾਜ ਜੀ ਨੇ ਆਪਣੇ ਦੋ ਪੁੱਤ ਸ਼ਹੀਦ ਕਰਵਾਏ, ਆਪਣੇ ਚੜ੍ਹਦੀ ਕਲਾ ਵਾਲੇ ਸਿੰਘ ਸ਼ਹੀਦ ਕਰਵਾਏ, ਇੱਥੇ ਦੱਸਣਾ ਬਣਦਾ ਕਿ ਇਸੇ ਚਮਕੌਰ ਸਾਹਿਬ ਦੀ ਧਰਤੀ ਦੇ ਉੱਪਰ ਕਲਗੀਧਰ ਪਿਤਾ ਮਹਾਰਾਜ 2 ਸਾਲ ਪਹਿਲਾਂ ਵੀ ਚਰਨ ਪਾ ਕੇ ਗਏ ਸਨ। ਪਰ ਅੰਦਾਜ਼ਾ ਲਾਇਆ ਜੇ 2 ਸਾਲ ਬਾਅਦ ਜਦੋਂ ਆਉਂਦੇ ਨੇ ਅਤੇ 2 ਸਾਲਾਂ ਬਾਅਦ ਆ ਕੇ ਦੋ ਪੁੱਤਰ ਹੀ ਇਸੇ ਧਰਤੀ ਦੇ ਉੱਪਰ ਕੁਰਬਾਨ ਕਰਵਾ ਦਿੰਦੇ ਨੇ। ਇਸ ਗੜੀ ਸਾਹਿਬ ਦਾ ਇਤਿਹਾਸ ਜਿੱਥੇ ਕਲਗੀਧਰ ਪਿਤਾ ਮਹਾਰਾਜ ਆਉਂਦੇ ਨੇ ਆਪਣੇ ਪੁੱਤਾਂ ਨੂੰ ਤੋਰਦੇ ਨੇ ਜੰਗ ਦੇ ਮੈਦਾਨ ਦੇ ਵਿੱਚ, ਭਾਵੇਂ ਮੈਂ ਤੁਹਾਨੂੰ ਦੱਸ ਚੁੱਕਾ ਵਾਂ ਪੁੱਤ ਤੋਰਨੇ ਬੜੇ ਔਖੇ ਨੇ, ਇੱਥੇ ਤਾਂ ਨਿਆਣਾ ਵੀ ਬਿਮਾਰ ਹੋ ਜੇ ਅਤੇ ਰਾਤਾਂ ਨੂੰ ਨੀਂਦ ਨਹੀਂ ਪੈਂਦੀ, ਪਰ ਕਲਗੀਧਰ ਪਿਤਾ ਮਹਾਰਾਜ ਜੀ ਦਾ ਹਿਰਦਾ ਕੈਸਾ ਹੋਵੇਗਾ? ਇਸ ਭਾਰਤ ਦੇ ਲੋਕਾਂ ਨੂੰ ਕਲਗੀਧਰ ਪਿਤਾ ਮਹਾਰਾਜ ਜੀ ਨੇ ਇਸ ਧਰਤੀ 'ਤੇ ਆ ਕੇ ਬਿਨਾਂ ਭੇਦ ਭਾਵ ਆਪਣੇ ਪੁੱਤ ਕੁਰਬਾਨ ਕਰਕੇ ਦੁਨੀਆਂ ਨੂੰ ਦੱਸ ਦਿੱਤਾ ਕਿ ਇਹ ਭਾਰਤ ਦੇ ਲੋਕੋ, ਤੁਸੀਂ ਇਸ ਘਰ ਪਰਿਵਾਰ ਦੇ ਸਦਾ ਲਈ ਕਰਜਾਈ ਰਹੋਗੇ। ਦਰਸ਼ਕੋ, ਅਗਲੀ ਵਾਰ ਮੈਂ ਤੁਹਾਨੂੰ ਉਸ ਧਰਤੀ 'ਤੇ ਲੈ ਕੇ ਜਾਵਾਂਗਾ ਜਿਸ ਧਰਤੀ ਦਾ ਨਾਮ ਹੈ ਗੁਰਦੁਆਰਾ ਕਤਲਗੜ੍ਹ ਸਾਹਿਬ, ਜਿੱਥੇ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ, ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਜੀ ਨੇ ਆਪਣੀ ਅਦੁੱਤੀ ਸ਼ਹਾਦਤ